हेल्थ प्लस प्रोग्राम च थोड़ा सब दा स्वागत है। आज असी थानू लेके चल रहे हैं बालाजी इलेक्ट्रो होम्योपैथिक एंड हर्बल क्लिनिक रामनगर नियर अनुव्रत भवन ऑपोजिट रेलवे स्टेशन हंजरा मार्ग सुनाम। सारी टीम ने डॉक्टर मनोज सिंगला जी नाल गलबात की जिन्होंने दसिया कि इलेक्ट्रो होम्योपैथी नाल हर तरह की बीमारी का इलाज किया जा सकता है और सब तो वधिया गल ये है कि इसका कोई साइड इफेक्ट नहीं हुंदा। आओ करदे हां गलबात डॉक्टर मनोज सिंगला जी नाल ते उन्हां तों जानदे हां कि इलेक्ट्रो होम्योपैथी दे की फायदे ने। दर्शको पंजाब प्लस चैनल दे हेल्थ प्लस प्रोग्राम में तुहाडा स्वागत है। अज असी आए हां बालाजी इलेक्ट्रो होम्योपैथी क्लिनिक। ओह क्लिनिक जिने बहुत पहला तो इलेक्ट्रो होम्योपैथी के केस के जड़िया सेवावान देनिया शुरू कीतियां और असं मिल रहे हैं डॉक्टर मनोज सिंगला जी के नाल जिन्होंने उस टाइम पर जो पंजाब कोई टावा टावा जोड़ा है इलेक्ट्रो होम्योपैथी का डॉक्टर हों उदो इन्होंने अपन सेवावान शुरू कीतियां। डॉक्टर साहब तुहाडा स्वागत है साढ़े स्पैशल शो च। थैंक यू सर। डॉक्टर साहब इलेक्ट्रो होम्योपैथी जिहड़ी कि अज एक ऐसी साइंस बन चुकी है जिहदे विच कि लोगों नूं बहुत जल्दी रिलीफ मिलता इलैक्ट्रिक करंट वांगू। की है इलैक्ट्रो होम्योपैथी की कहना चाहोगे? देखो सर जो इलैक्ट्रो होम्योपैथी है वो अज भारत दे विच बहुत ही ज़्यादा पब्लिक दे विच पॉपुलर हो जा रही है क्योंकि जिहड़ी इलैक्ट्रो होम्योपैथी है सब तो पहला तो यह भी जिहड़ी एलोपैथी मैडिसन है जिमें एलोपैथी मैडिसन है आपां कोई भी मैडिसन दिंदे इंजैक्शन वगैरह लगवाने पेशेंट नूं जां पब्लिक नूं इह लगदा भी एलोपैथी मैडिसन लेण दे नाल जिहड़ा असीं बहुत जल्दी ठीक होंदे आ। तो मैं गरंटी करदा भी एक पासे तुसीं एलोपैथी का इंजैक्शन लगवाओ मान लो किसी के पेन है स्पाइन दे विच पेन है किसी के हैडेक है पेट दर्द है तुसीं एक पासे इंजैक्शन लगवाओ तो एक पासे मैं अपनी मैडिसन लगाऊंगा। इंजैक्शन का जिहड़ा फंक्शन है वह बाद चो मेरी मैडिसन लगाने के नाल खवाने के नाल नहीं कल लगाने इलेक्ट्रो होम्योपैथी असी मैडिसन अप्लाई करा पॉइंट के उत्ते कल लगाने के नाल दो मिनट के पेन बंद हो जाता है। तो किमें नहीं असी कह सकते भी जी अज इलेक्ट्रो होम्योपैथी है वह कम नहीं कर रही। एक बिजली की तरह जिमें एक करंट होंगे उमें इलेक्ट्रो होम्योपैथी का जोड़ा है रिजल्ट सू मिलते हैं। मेरे पास हूँ ही कोई पेशेंट आ जाए थोड़े सामने मैं उन्होंने दिखाऊँगा कि जे कोई पेशेंट कहे मैं स्पाइन में पेन है चल के उन्होंने दो जने पकड़ के लेके आएंगे तो मैं अपनी मेडिसन लगाऊंगा पाँच मिनट तो पहला पेन बंद हो जाता है। बहुत बढ़िया साइंस है हर्बल साइंस है क्योंकि जिहड़ी यह पैथी है इस पैथी के नाल असी जिहड़ा लिम्फ ते ब्लड है वो अपने प्योर खून के मतलब जिहड़ा हैगा उहदा मेटाबोलिज्म बिगड़ जाता बॉडी के जां तां उहदा घट जाता है जां अपने लेवल तो बच जाता है। असी अपनी मेडिसन के नाल जिहड़े वो अंदर दो पदार्थ जिन्होंने असं ब्लड के लिंफ कहते हैं उन्होंने बैलेंस करते हैं जो बैलेंस हो जाते हैं जोड़े अंदर की बीमारी अपन दिखती है एक्चुअली वह बीमारी ही नहीं होंगी बीमारी का कारण तो कोई होर होंगे असं वह कारण ठीक करते हैं जो कारण ठीक हो जाता है तो जी सू कोई भी चीज़ दिखती है वह अपने आप ठीक हो जाती है। मतलब इस तो वही साइंस मेरे हिसाब न असं मैटी जी नमन कर रहे हैं उन्हें दुनिया वास्ते बहुत वही साइंस दिती है तो साइंस को समझ के जे असी इहदा ट्रीटमेंट करिए मैनू नहीं लगता हूँ बहुत ऐसे डॉक्टर ने कैंसर तक के जोड़े ट्रीटमेंट इलेक्ट्रो होम्योपैथी वो ठीक किए जा रहे हैं तो बहुत घट समय बहुत घट पैसे डॉक्टर साहब तुम अपने जरा क्लिनिक कदों तो शुरू किया और कदों तो तुम की मतलब मेन चीज़ा जो जिदा तुम स्पाइन के एक माहर मने जाते हो इन चीज़ों का तुम जो स्पाइन हो गया डिस्क की प्रॉब्लम हो गई होर जिहड़ियां हैगियां थायरॉयड की गल होगी की मतलब मेन तुहाडे की है चीज़ा और किन्नी चिर तो तुसीं इह सेवा जिहड़ी संभाली है की कहना चाहो? देखो गल सेवा की गल है मैनूं 20 साल हो गए इस क्लीनिक दे विच इसे थां ते जे आपां गल करिए भी कि चीज़ा मैं ठीक कीतियां कोई भी बीमारी है वह आपां ठीक कीती है लेकिन कुछ चीज़ा ऐसिया ने जिदे नाल मैं मतलब जो पेशेंट सीगा मान लो अज स्पाइन का पेन है तो स्पाइन दे विच इक्को ही जे एलोपैथी च जाने आ तो उत्थे डॉक्टर ये कहिंदा भी इहदा जिहड़ा हैगा ऑपरेशन ही किया जाऊगा। तो साड़ी पैथी नाल मैं बहुत ऐसे पेशेंट ठीक किए ने कर भी रहे आ भी रहे ने जिहड़ा कि स्पाइन का ऑपरेशन नहीं होने दिता अपनी मैडिसन नाल स्पाइन का पेशेंट है जॉइंट पेन है किडनी स्टोन है किडनी स्टोन के तो घट्टो घट मैं जे आप ला लीए 2500-3000 मरीज मैं ठीक कर चुकिया। थायरॉयड का जिहड़ा कि कोई इलाज नहीं एलोपैथी के जो एक बार मैडिसन लग जाती है पेशेंट में तो सारी उम्र मैडिसन लेनी पैंती है
ਤਾਂ ਮੈਂ ਆਪਣੀ ਮੈਡੀਸਨ ਦੇ ਨਾਲ ਥਾਇਰਾਇਡ ਜਿਹੜਾ ਹੈਗਾ 3-4 ਮਹੀਨੇ ਦਾ ਅਸੀਂ ਟ੍ਰੀਟਮੈਂਟ ਕਰਦੇ ਹਾਂ। 3-4 ਮਹੀਨੇ ਦੇ ਵਿੱਚ ਹੀ ਜਿਹੜਾ ਥਾਇਰਾਇਡ ਹੈ ਉਹ ਨੋਰਮਲ ਆ ਜਾਂਦਾ। ਇਸੇ ਤਰ੍ਹਾਂ ਸਕਿੰਨ ਦੀ ਪ੍ਰੋਬਲਮ ਜਿਹੜੀ ਹੈਗੀ ਹੈ, ਸਕਿੰਨ ਦਾ ਕੋਈ ਇਲਾਜ ਨਹੀਂ ਹੈਗਾ ਐਲੋਪੈਥੀ ਦੇ ਵਿੱਚ। ਸਕਿੰਨ ਦਾ ਜਿਹੜਾ ਹੈਗਾ ਬਹੁਤ ਵਧੀਆ ਇਲਾਜ ਹੈ ਇਲੈਕਟ੍ਰੋਮੋਪੈਥੀ ਦੇ ਵਿੱਚ। ਮੇਨ ਜਿਹੜਾ ਥਾਇਰਾਇਡ ਹੋ ਗਿਆ, ਜੁਆਇੰਟ ਪੇਨ ਹੋ ਗਿਆ, ਸਪਾਈਨ ਹੋ ਗਿਆ ਅਤੇ ਕਿਡਨੀ ਸਟੋਨ ਹੈ, ਇਹਦਾ ਤਾਂ ਮੈਂ ਸਪੈਸ਼ਲ ਮਤਲਬ ਹੈ ਹੀ ਆ। ਜੇ ਇਹ ਚੀਜ਼ਾਂ ਸਾਨੂੰ ਅੱਜ 20 ਸਾਲ ਪਹਿਲਾਂ ਮਿਲੀਆਂ ਹੁੰਦੀਆਂ, ਬਹੁਤ ਕੁਛ ਹੁੰਦਾ ਇਲੈਕਟ੍ਰੋਮੋਪੈਥੀ ਦੇ ਵਿੱਚ ਜੋ ਅੱਜ ਹੈ ਉਹ 20 ਸਾਲ ਪਹਿਲਾਂ ਨਹੀਂ ਸੀਗਾ। ਕਿਉਂਕਿ ਅੱਜ ਜਿਹੜਾ ਹੈਗਾ, ਅੱਜ ਜਿਹੜੀ ਤਕਨੀਕ ਹੈ, ਜੋ ਅੱਜ ਦੀ ਨੌਲੇਜ ਹੈ, ਜੋ ਅੱਜ ਦੀ ਸਾਨੂੰ ਗਾਈਡਲਾਈਨ ਹੈ, ਉਹ ਬਹੁਤ ਅਲੱਗ ਤੋਂ ਹੈ। 20 ਸਾਲ ਪਹਿਲਾਂ ਉਹ ਚੀਜ਼ਾਂ ਨਹੀਂ ਸੀ, ਨਾ ਤਾਂ ਸਾਨੂੰ ਉਹ ਮੈਡੀਸਨ ਮਿਲਦੀ ਸੀਗੀ, ਨਾ ਹੀ ਸਾਨੂੰ ਸਿੱਖਣ ਨੂੰ ਕੁਛ ਮਿਲਦਾ ਸੀ ਉਸ ਟਾਈਮ, ਨਾ ਹੀ ਉਸ ਤਰ੍ਹਾਂ ਦੇ ਜਿਹੜੇ ਤਜਰਬੇਕਾਰ ਡਾਕਟਰ ਸੀਗੇ ਉਸ ਟਾਈਮ। ਅਤੇ ਹੁਣ ਜਿਹੜੇ ਹੈਗੇ ਨੇ ਡਾਕਟਰ ਵੀ ਤਜਰਬੇਕਾਰ ਇਲੈਕਟ੍ਰੋਮੋਪੈਥੀ 'ਚ ਹੈਗੇ ਨੇ, ਮੈਡੀਸਨ ਵੀ ਬਹੁਤ ਵਧੀਆ ਮਿਲਦੀਆਂ ਨੇ ਸਾਨੂੰ, ਜਿਹਦੇ ਨਾਲ ਜਿਹੜਾ ਹੈਗਾ, ਕਿਉਂਕਿ ਜਦੋਂ ਮੈਡੀਸਨ ਵਧੀਆ ਹੋਊਗੀ ਤਾਂ ਹੀ ਪੇਸ਼ੈਂਟ ਠੀਕ ਹੋਊਗਾ। ਮੈਡੀਸਨ ਬਹੁਤ ਵਧੀਆ ਨੇ, ਉਸ ਤੋਂ ਬਾਅਦ ਨਵੀਂ ਰਿਸਰਚ ਹੋ ਰਹੀ ਹੈ, ਨਵੀਂ ਰਿਸਰਚ ਹੋ ਕੇ ਮੈਡੀਸਨ ਹੋਈ ਹੈ, ਮੈਡੀਸਨ ਨੂੰ ਯੂਜ਼ ਕਰਨ ਦਾ ਤਰੀਕਾ ਜਿਹੜਾ ਹੈਗਾ ਉਹ ਚੇਂਜ ਹੋ ਰਿਹਾ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਟਾਈਮ ਦੇ ਨਾਲ ਬਹੁਤ ਚੇਂਜਿੰਗ ਆਈ ਹੈ, ਚੇਂਜਿੰਗ ਜੇ ਆਈਆਂ ਨੇ ਤਾਂ ਜਿਹੜਾ ਇਲਾਜ ਹੈ ਉਹ ਵੀ ਬਹੁਤ ਜਲਦੀ ਮਤਲਬ ਸਫਲ ਹੁੰਦਾ, ਪੇਸ਼ੈਂਟ ਬਹੁਤ ਜਲਦੀ ਠੀਕ ਹੁੰਦਾ, ਅਤੇ ਪੇਸ਼ੈਂਟ ਇਹ ਕਹਿੰਦਾ ਜਿਵੇਂ ਮੈਂ ਤੁਹਾਨੂੰ ਪਿੱਛੇ ਦੱਸਿਆ ਕਿ ਅਸੀਂ ਕਿਸੇ ਨੂੰ ਮਤਲਬ ਕੋਈ ਪੇਨ ਹੁੰਦਾ ਵੀ ਦਵਾਈ ਲਗਾ ਦਿੰਦੇ ਹਾਂ, ਤਾਂ ਪੇਸ਼ੈਂਟ ਇਹ ਕਹਿੰਦਾ ਵੀ ਤੁਸੀਂ ਲਗਾਇਆ ਕੀ ਹੈ ਇਹ, ਵੀ ਇੰਨੀ ਜਲਦੀ ਜਿਹੜਾ ਪੇਨ ਬੰਦ ਹੋ ਗਿਆ, ਵੀ ਸਾਨੂੰ ਇਹ ਦੇ ਦਿਓ, ਵੀ ਇੰਨਾ ਜਲਦੀ ਤਾਂ ਅਸੀਂ ਇੰਜੈਕਸ਼ਨ ਲਵਾ ਲਏ, 5-5, 6-6 ਇੰਜੈਕਸ਼ਨ ਲਵਾ ਕੇ ਵੀ ਪੇਨ ਬੰਦ ਨਹੀਂ ਹੋਇਆ, ਸਿੰਪਲ ਤੁਸੀਂ ਸਾਡੇ ਦਵਾਈ ਲਗਾਈ ਹੈ ਉਹ ਲਗਾਉਣ ਦੇ ਨਾਲ ਹੀ ਇਹ ਪੇਨ ਬੰਦ ਹੋ ਗਿਆ। ਤਾਂ ਇਹ ਕਮਾਲ ਹੈ, ਦੇਖੋ ਮੈਡੀਜੀ ਨੇ ਕੀ ਕਮਾਲ ਕੀਤੀ ਹੈ, ਮੈਡੀਜੀ ਨੇ ਕੀ ਸਾਨੂੰ ਸਮਾਜ ਦੇ ਵਿੱਚ, ਸਾਨੂੰ ਸੰਸਾਰ ਦੇ ਵਿੱਚ ਇੱਕ ਪੈਥੀ ਦੇ ਤੌਰ ਦੇ ਵਿੱਚ ਮੈਡੀਸਨ ਬਣਾਈ ਹੈ ਕਿ ਸਿਰਫ ਲਗਾਉਣ ਦੇ ਨਾਲ ਹੀ ਉਹਦਾ ਪੇਨ ਬੰਦ ਹੋ ਜਾਂਦਾ। ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਸ਼ੂਗਰ ਹੈ ਜਿਹੜੀ ਕਿ ਇੱਕ ਨਾਮਰਾਦ ਬਿਮਾਰੀ ਹੈ, ਲਾਈਫ ਸਟਾਈਲ ਜਿਹੜੀ ਤੁਸੀਂ ਜਿੱਦਾਂ ਕਹਿੰਦੇ ਜੜ ਅਸੀਂ ਖਤਮ ਕਰਦੇ ਹਾਂ, ਅਸੀਂ ਦੇਖਦੇ ਹਾਂ ਕਿਸ ਕਾਰਨ ਸ਼ੂਗਰ ਹੋਈ ਉਹਨੂੰ, ਔਰ ਇਹ ਨਹੀਂ ਹੈ ਕਿ ਸ਼ੂਗਰ ਹੋ ਗਈ ਤਾਂ ਉਹਨੂੰ ਮਤਲਬ ਹਰ ਚੀਜ਼ ਜਿਹੜੀ ਹੈਗੀ ਆ ਉਹਦੀ ਬੰਦ ਕੀਤੀ ਜਾਵੇ ਜਿਹਦੇ ਨਾਲ ਉਹਦੀ ਤਾਕਤ ਵੀ ਖਤਮ ਹੋ ਜਾਵੇ, ਉਹਦੇ 'ਚ ਕੀ ਕਹਿਣਾ ਚਾਹੋਗੇ ਤੁਸੀਂ ਸ਼ੂਗਰ ਵਰਗੀ ਬਿਮਾਰੀਆਂ ਕਿਵੇਂ ਜੜ ਦਿਓ? ਦੇਖੋ ਜਿਹੜੀ ਸ਼ੂਗਰ ਦੀ ਗੱਲ ਹੈ, ਜਿਹੜੀ ਇਲੈਕਟ੍ਰੋਮੋਪੈਥੀ ਮੈਡੀਸਨ ਹੈ ਉਹ ਸੈੱਲ ਲੈਵਲ 'ਤੇ ਕੰਮ ਕਰਦੀ ਹੈ। ਜਿਹੜਾ ਸ਼ੂਗਰ ਹੈ ਉਹ ਸਾਡਾ ਪੈਨਕਰੀਆਜ਼ ਜਿਹੜਾ ਫੰਕਸ਼ਨ ਪੈਨਕਰੀਆਜ਼ ਦਾ, ਉਹਨੇ ਬੀਟਾ ਸੈੱਲ ਬਣਾਉਂਦੀ ਹੈ, ਤਾਂ ਪੈਨਕਰੀਆਜ਼ ਪ੍ਰੋਪਰ ਬੀਟਾ ਸੈੱਲ ਨਹੀਂ ਬਣਾ ਪਾਉਂਦੀ, ਤਾਂ ਜਿਹੜੀ ਸਾਡੀ ਮੈਡੀਸਨ ਹੈ ਉਹ ਸੈੱਲ ਲੈਵਲ ਦੇ ਉੱਤੇ ਕੰਮ ਕਰਕੇ ਜਿਹੜਾ ਟਿਸ਼ੂ ਖਰਾਬ ਹੋ ਜਾਂਦਾ, ਮੰਨ ਲਓ ਪੈਨਕਰੀਆਜ਼ ਜਾਂ ਇੱਕ ਔਰਗਨ ਖਰਾਬ ਹੋ ਜਾਂਦਾ, ਉਹ ਸੈੱਲ ਲੈਵਲ 'ਤੇ ਕੰਮ ਕਰਕੇ ਸੈੱਲ ਦੀ ਰੀਜਨਰੇਟ ਕਰਕੇ ਉਹ ਟਿਸ਼ੂ ਨੂੰ, ਔਰਗਨ ਨੂੰ ਠੀਕ ਕਰਦੀ ਹੈ। ਜਿੱਥੇ ਕੋਈ ਵੀ ਗਲੈਂਡਸ ਦਾ ਫੰਕਸ਼ਨ ਸਹੀ ਨਹੀਂ ਹੈਗਾ, ਉਹ ਗਲੈਂਡਸ ਦਾ ਫੰਕਸ਼ਨ ਠੀਕ ਹੁੰਦਾ, ਤਾਂ ਗਲੈਂਡਸ ਦਾ ਫੰਕਸ਼ਨ ਜਦੋਂ ਠੀਕ ਹੋਊਗਾ, ਜਿਹੜਾ ਬਲੱਡ ਦੇ ਵਿੱਚ ਇਨਸੁਲਿਨ ਨਹੀਂ ਬਣ ਰਹੀ, ਤਾਂ ਇਨਸੁਲਿਨ ਬਣਨੀ ਪ੍ਰੋਪਰ ਸ਼ੁਰੂ ਹੋ ਜਾਂਦੀ ਹੈ। ਜੋ ਇਨਸੁਲਿਨ ਬਣਨੀ ਪ੍ਰੋਪਰ ਸ਼ੁਰੂ ਹੋ ਜੂ ਤਾਂ ਸ਼ੂਗਰ ਦਾ ਲੈਵਲ ਆਪਣੇ ਆਪ ਘੱਟ ਜੂਗਾ, ਇਨਸੁਲਿਨ ਦੇਣ ਦੀ ਤਾਂ ਲੋੜ ਹੀ ਨਹੀਂ ਹੈ, ਸਾਨੂੰ ਬੋਡੀ ਦੇ ਵਿੱਚੋਂ ਇਨਸੁਲਿਨ ਬਣਾਉਣ ਵਾਸਤੇ ਕੁਛ ਐਸੀ ਮੈਡੀਸਨ ਦੇਣੀ ਚਾਹੀਦੀ ਹੈ। ਤਾਂ ਜਦੋਂ ਇਨਸੁਲਿਨ ਬੰਦੀ ਅੰਦਰੋਂ ਸ਼ੁਰੂ ਹੋ ਜਾਂਦੀ ਹੈ ਤਾਂ ਸ਼ੂਗਰ ਦਾ ਲੈਵਲ ਡੈਫੀਨੇਟ ਘੱਟ ਹੀ ਜਾਂਦਾ। ਦੇਖੋ ਇੱਥੇ ਤਾਂ ਨਹੀਂ ਕੋਈ ਮੇਰੇ ਲਵੇ ਆਇਆ, ਲੇਕਿਨ ਮੇਰੇ ਲਵੇ ਬਹੁਤ ਫੋਨ ਆਉਂਦੇ ਨੇ ਜਿਹੜੇ ਸਾਡੇ ਜੂਨੀਅਰ ਹੈਗੇ ਨੇ, ਤਾਂ ਕਦੇ ਵੀ ਮੈਂ ਛੁਪਾਇਆ ਨਹੀਂ ਕੁਛ, ਜਿੰਨੀ ਮੈਨੂੰ ਨੌਲੇਜ ਹੈ, ਜਿੰਨਾ ਮੈਂ ਟਾਈਮ ਉਹਨਾਂ ਨੂੰ ਦਿੰਦਾ, ਤਾਂ ਬਿਲਕੁਲ ਮੈਂ ਉਹਨਾਂ ਨੂੰ ਸਾਰਾ ਕੁਛ ਦੱਸਦਾ। ਕਿਉਂ ਦੱਸਦਾ? ਕਿਉਂਕਿ ਅੱਜ ਜੇ ਅਸੀਂ ਕਿਸੇ ਨੂੰ ਗਿਆਨ ਵੰਡਾਂਗੇ ਤਾਂ ਸਾਡਾ ਗਿਆਨ ਵੱਧਦਾ, ਮੇਰਾ ਆਪਣਾ ਸੋਚਣਾ, ਤਾਂ ਗਿਆਨ ਵੀ ਵੱਧਦਾ ਅਤੇ ਇਲੈਕਟ੍ਰੋਹੋਮੋਪੈਥੀ ਦਾ ਪ੍ਰਚਾਰ ਵੀ ਵਧੂਗਾ। ਜੇ ਡਾਕਟਰ ਸਹੀ ਹੋਣਗੇ ਤਾਂ ਹੀ ਪੇਸ਼ੈਂਟ ਆਊਗਾ, ਜੇ ਪੇਸ਼ੈਂਟ ਠੀਕ ਹੋਊਗਾ ਤਾਂ ਹੀ, ਜਿਵੇਂ ਅੱਜ ਸਰਕਾਰਾਂ ਤੋਂ ਸਾਡੀ ਉਮੀਦ ਹੈ ਵੀ ਇਲੈਕਟ੍ਰੋਹੋਮੋਪੈਥੀ ਨੂੰ ਇੰਡੀਆ ਦੇ ਵਿੱਚ ਇੱਕ ਬਹੁਤ ਵੱਡਾ ਮਾਨਦਾਨ ਦਿੱਤਾ ਜਾਵੇ, ਰਿਕੋਗਨਾਈਜੇਸ਼ਨ ਕੀਤੀ ਜਾਵੇ, ਠੀਕ ਹੈ, ਤਾਂ ਜਦੋਂ ਸਰਕਾਰ ਨੂੰ ਦਿਖੂਗਾ ਵੀ ਇਹ ਇੰਨੀ ਵੱਡੀ ਸਾਇੰਸ ਹੈ। ਜਿਵੇਂ ਹੁਣ ਕੋਵਿਡ ਚੱਲ ਰਿਹਾ, ਕੋਵਿਡ ਦੇ ਵਿੱਚ ਆਕਸੀਜਨ ਦੀ ਕਮੀ ਹੋ ਜਾਂਦੀ ਹੈ, ਤਾਂ ਆਕਸੀਜਨ ਨੂੰ ਪੂਰਾ ਕਰਨ ਵਾਸਤੇ ਹੀ ਇਲੈਕਟ੍ਰੋਹੋਮੋਪੈਥੀ ਦੀ ਮੈਡੀਸਨ ਹੈ, ਉਹ ਅਸੀਂ ਦਿੰਦੇ ਹਾਂ ਘੰਟੇ ਘੰਟੇ ਬਾਅਦ ਅਤੇ 2 ਘੰਟੇ ਬਾਅਦ ਦਿੰਦੇ ਹਾਂ, ਤਾਂ ਉਹਦਾ ਆਕਸੀਜਨ ਲੈਵਲ ਜਿਹੜਾ ਹੈਗਾ ਵੱਧ ਜਾਂਦਾ। ਕਿਉਂਕਿ ਅੱਜ ਦੇਖੋ ਵੀ ਇੰਡੀਆ ਦੇ ਵਿੱਚ ਆਕਸੀਜਨ ਦੀ ਘਾਟ ਕਰਕੇ ਕਿੰਨੇ ਮਰੀਜ਼ ਮਰ ਰਹੇ ਨੇ। ਤਾਂ ਮੈਨੂੰ ਲੱਗਦਾ ਵੀ ਜੇ ਇਲੈਕਟ੍ਰੋਹੋਮੋਪੈਥੀ, ਸਰਕਾਰ ਇਹ ਕਹੇ ਇਲੈਕਟ੍ਰੋਹੋਮੋਪੈਥੀ ਡਾਕਟਰਸ ਨੂੰ ਵੀ ਤੁਸੀਂ ਸਮਾਜ ਦੇ ਵਿੱਚ ਆ ਕੇ ਸੇਵਾ ਕਰੋ, ਸਿਰਫ ਸੇਵਾ, ਵਪਾਰ ਦੀ ਸੇਵਾ, ਤਾਂ ਉਹ ਅਸੀਂ ਸੇਵਾ ਕਰਨ ਨੂੰ ਤਿਆਰ ਹਾਂ, ਆਪਣੀ ਮੈਡੀਸਨ ਉਹ ਪੇਸ਼ੈਂਟ ਨੂੰ ਦੇਣ ਨੂੰ ਤਿਆਰ ਹਾਂ, ਉਹਦੇ ਨਾਲ ਉਹਦਾ ਜਿਹੜਾ ਆਕਸੀਜਨ ਦਾ ਲੈਵਲ ਹੈ ਉਹ ਘੱਟ ਜਾਂਦਾ, ਉਹਨੂੰ ਮੈਡੀਸਨ ਦੇ ਕੇ ਉਹਦਾ ਆਕਸੀਜਨ ਲੈਵਲ ਪੂਰਾ ਕੀਤਾ ਜਾ ਸਕਦਾ, ਬਹੁਤ ਘੱਟ ਪੈਸੇ 'ਚ, ਮਤਲਬ ਨਾਮੂਮੀ ਪੈਸੇ ਵਿੱਚ ਅਸੀਂ ਉਹ ਠੀਕ ਕਰ ਸਕਦੇ। ਡਾਕਟਰ ਸਾਹਿਬ, ਕੀ ਤੁਹਾਡਾ ਮੈਸੇਜ ਰਹੂਗਾ ਸਾਡੇ ਦੇਖਣ ਵਾਲੇ ਦਰਸ਼ਕਾਂ ਨੂੰ, ਕਿਉਂਕਿ ਅੱਜ ਹਰ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਹੈਗਾ, ਔਰ ਜਿਹੜੀਆਂ ਤੁਹਾਡੀਆਂ ਚੀਜ਼ਾਂ, ਕਿਉਂਕਿ ਬੈਕ ਪੇਨ, ਕਿਉਂਕਿ ਲੋਕ ਅੱਜ ਕੱਲ੍ਹ ਖਾਂਦੇ ਪੀਂਦੇ ਜਿਹੜਾ ਹੈਗਾ ਮੋਟਾ ਤਾਜ਼ਾ ਖਾਂਦੇ ਆ ਔਰ ਐਕਸਰਸਾਈਜ਼ ਕਰਦੇ ਨਹੀਂ,
ਬੈਠੇ ਰਹਿੰਦੇ ਆ, ਮੋਬਾਈਲਾਂ ਦੇ ਉੱਤੇ ਰਹਿੰਦੇ ਆ, ਗਰਦਨ ਨੀਚੇ ਝੁਕੀ ਰਹਿੰਦੀ ਆ, ਇਹ ਚੀਜ਼ਾਂ ਦਿਨੋਂ ਦਿਨ ਵਧਣੀਆਂ। ਕੀ ਕਹਿਣਾ ਚਾਹੋਗੇ ਯੰਗ ਬਲੱਡਡਸ ਨੂੰ ਕਿ ਅਗਰ ਚਲੋ ਇਹ ਹੋ ਵੀ ਗਿਆ ਤਾਂ ਉਹਨੂੰ ਇਹ ਨਾ ਕਰੋ ਮੁੜ ਕੇ ਉਹ ਰਜਿਸਟੈਂਸ ਕਰ ਜਾਣ, ਜਲਦੀ ਜਲਦੀ ਜਾ ਕੇ ਕਿਸੇ ਇਲੈਕਟ੍ਰੋਹੋਮਪੈਥੀ ਵਾਲਿਆਂ ਨੂੰ ਮਿਲੋ ਔਰ ਇਸ ਚੀਜ਼ਾਂ ਦਾ ਨਿਵਾਰਨ ਕਰੋ। ਦੇਖੋ ਜਿਹੜਾ ਤੁਹਾਡੀ ਗੱਲ ਕਹਿਣ ਦੀ ਗੱਲ ਹੈ ਵੀ ਅੱਜ ਜੋ ਯੰਗ ਬਲੱਡ ਹੈ ਜਾਂ ਸਮਾਜ ਨੂੰ ਸਹੀ ਗੱਲ ਕਹਿਣ ਦੀ ਗੱਲ ਹੈ, ਮੈਸੇਜ ਇਹ ਹੈ ਵੀ ਸਭ ਤੋਂ ਪਹਿਲਾਂ ਜਿਹੜੀ ਬਿਮਾਰੀ ਕਿਤੋਂ ਆਉਂਦੀ ਨੇ, ਸਾਡੀ ਕਿਚਨ ਹੈ ਜਿੱਥੋਂ ਅਸੀਂ ਬਿਮਾਰੀ ਨੂੰ ਲੈ ਕੇ ਆਉਂਦੇ ਹਾਂ। ਅੱਜ ਮਾਡਰਨ ਸਾਇੰਸ ਸਾਡੇ ਮਤਲਬ ਬਹੁਤ ਚੀਜ਼ਾਂ ਕਿਚਨ ਦੇ ਵਿੱਚ ਆ ਚੁੱਕੀਆਂ ਨੇ, ਮੰਨ ਲਓ RO ਹੋ ਗਿਆ, ਮਾਈਕਰੋਵੇਵ ਹੋ ਗਿਆ। ਮੈਂ ਆਪਣੇ ਮੈਸੇਜ ਦੇ ਨਾਲ ਪਹਿਲਾਂ ਤਾਂ ਕਿਚਨ ਨੂੰ ਸਾਡੀ ਸੁਧਾਰਨ ਦੀ ਲੋੜ ਹੈ। ਕਿਚਨ ਦੇ ਵਿੱਚ ਜੋ ਸਾਡੇ ਪਦਾਰਥ ਨੇ, ਜਿਵੇਂ ਅੱਜ ਅਲਮੀਨੀਅਮ ਅਸੀਂ ਯੂਜ਼ ਕਰ ਰਹੇ ਹਾਂ, ਅਲਮੀਨੀਅਮ ਨੂੰ ਯੂਜ਼ ਨਾ ਕੀਤਾ ਜਾਵੇ, RO ਦਾ ਪਾਣੀ ਨਾ ਪੀਤਾ ਜਾਵੇ, ਮਾਈਕਰੋਵੇਵ ਨਾਲ ਯੂਜ਼ ਕੀਤਾ ਜਾਵੇ। ਜਿਵੇਂ ਪਹਿਲਾਂ ਪੁਰਾਣੇ ਟਾਈਮ ਦੇ ਵਿੱਚ ਮਿੱਟੀ ਦੇ ਭਾਂਡੇ ਆਪਾਂ ਯੂਜ਼ ਕਰਦੇ ਸੀਗੇ, ਪਿੱਤਲ ਦੇ ਭਾਂਡੇ ਅਸੀਂ ਯੂਜ਼ ਕਰਦੇ ਸੀਗੇ, ਤਾਂ ਉਹ ਚੀਜ਼ਾਂ ਦੁਬਾਰਾ ਤੋਂ ਸਾਨੂੰ ਯੂਜ਼ ਕਰਨੀਆਂ ਚਾਹੀਦੀਆਂ। ਕਿਉਂਕਿ ਜੇ ਅਸੀਂ ਇਹ ਚੀਜ਼ਾਂ ਦੇ ਵੱਲ ਜਾਵਾਂਗੇ ਤਾਂ ਦੇਖੋ ਗੱਲ ਇਹ ਹੈ ਵੀ ਸਭ ਤੋਂ ਪਹਿਲਾਂ ਸਾਨੂੰ ਹੈਲਥ ਚਾਹੀਦੀ ਹੈ। ਜੇ ਹੈਲਥ ਹੈ ਤਾਂ ਹੀ ਸਭ ਬਾਅਦ 'ਚੋਂ ਹੈ, ਜੇ ਹੈਲਥ ਨਹੀਂ ਹੈ ਤਾਂ ਕੁਛ ਵੀ ਨਹੀਂ ਹੈ। ਉਹ ਦੇਸ਼ ਹਮੇਸ਼ਾ ਜਿਹੜੇ ਕਾਮਯਾਬ ਹੁੰਦੇ ਨੇ ਜਿੱਥੇ ਜਿਹੜੇ ਦੇਸ਼ ਦੇ ਨਾਗਰਿਕ ਜਿਹੜੇ ਹੈਲਦੀ ਹੁੰਦੇ ਨੇ। ਪੈਸਾ ਤਾਂ ਸਾਰੇ ਦੇਸ਼ਾਂ ਵਾਸ ਹੋਊਗਾ, ਪਰ ਪੈਸਾ ਪਹਿਲਾਂ ਨਹੀਂ, ਪਹਿਲਾਂ ਹੈਲਥ ਹੈ। ਦੂਜੀ ਗੱਲ ਹੈ ਸਾਡਾ ਲਾਈਫ ਸਟਾਈਲ ਕੀ ਗੱਲ ਵੀ ਅੱਜ ਦੇਖੋ ਰਾਤ ਨੂੰ 2-2 ਵਜੇ ਤੱਕ ਬੱਚੇ ਸੁਣਦੇ ਨਹੀਂ ਹੈਗੇ, TV ਦੇਖੀ ਜਾਂਦੇ ਨੇ, ਮੋਬਾਈਲ ਦੇਖੀ ਜਾਂਦੇ ਨੇ। ਇੱਕ ਲਾਈਫ ਸਟਾਈਲ ਵੀ ਹੋਣੀ ਚਾਹੀਦੀ ਹੈ, ਪ੍ਰੋਪਰ ਐਕਸਰਸਾਈਜ਼ ਹੋਣੀ ਚਾਹੀਦੀ ਹੈ, ਖਾਣਾ ਪੀਣਾ ਸਾਡਾ ਸਹੀ ਹੋਣਾ ਚਾਹੀਦਾ, ਟਾਈਮ 'ਤੇ ਅਸੀਂ ਖਾਂਦੇ ਪੀਂਦੇ ਨਹੀਂ ਹੈਗੇ। ਜਿਹੜਾ ਮੋਟਾ ਖਾਣਾ ਪੀਣਾ ਜਿਵੇਂ ਕਿ ਫਾਸਟ ਫੂਡ ਵਗੈਰਾ ਅੱਜ ਬਹੁਤ ਖਾਇਆ ਜਾ ਰਿਹਾ, ਤਾਂ ਮੈਂ ਕਹੂੰਗਾ ਫਾਸਟ ਫੂਡ ਨਹੀਂ ਖਾਣਾ ਚਾਹੀਦਾ। ਛੋਟੇ ਛੋਟੇ ਬੱਚਿਆਂ ਨੂੰ ਫਾਸਟ ਫੂਡ ਖਵਾਇਆ ਜਾ ਰਿਹਾ, ਉਹਦੀ ਜਗ੍ਹਾ ਪ੍ਰੋਪਰ ਬੱਚਿਆਂ ਨੂੰ ਸਬਜ਼ੀਆਂ ਜੋ ਅੱਜ ਹੈਗੀਆਂ ਉਹ ਖਵਾਈ ਜਾਣ, ਫਰੂਟ ਖਵਾਇਆ ਜਾਵੇ, ਜਿੰਨੇ ਵੀ ਫਾਈਬਰ ਡਾਇਟ ਹੈ ਉਹ ਖਵਾਈ ਜਾਵੇ। ਕਿਉਂਕਿ ਜੇ ਇਹ ਚੀਜ਼ਾਂ ਕਨੀ ਅਸੀਂ ਜਾਵਾਂਗੇ ਤਾਂ ਮੈਨੂੰ ਇਹ ਲੱਗਦਾ ਵੀ ਕੋਈ ਵੀ ਪੈਥੀ ਦੇ ਵਿੱਚ ਜਾਣ ਦੀ ਲੋੜ ਨਹੀਂ ਪੈਣੀ ਹੈਗੀ। ਬਾਕੀ ਜਿਹੜੀ ਗੱਲ ਰਹਿ ਗਈ ਸਾਡੀ ਪੈਥੀ ਦੀ, ਸਾਡੀ ਪੈਥੀ ਜਿਹੜੀ ਹੈਗੀ ਹੈ ਉਹ ਪ੍ਰੋਪਰ ਪੂਰੀ ਤਰ੍ਹਾਂ ਹਰਬਲ ਹੈ। ਹਰਬਲ ਦੇ ਵਿੱਚ ਜਾ ਕੇ ਅਸੀਂ ਇਲਾਜ ਕਰਦੇ ਹਾਂ, ਜਿੰਨੇ ਵੀ ਬੋਡੀ ਦੇ ਵਿੱਚ ਘਾਟ ਹੁੰਦੀਆਂ ਨੇ ਉਹ ਆਪਣੀ ਮੈਡੀਸਨ ਦੇ ਨਾਲ ਅਸੀਂ ਉਹਨੂੰ ਪੂਰਾ ਕਰਦੇ ਹਾਂ। ਤਾਂ ਮੈਂ ਤਾਂ ਇਹੀ ਮੈਸੇਜ ਦਊਂਗਾ ਵੀ ਆਪਣੀ ਲਾਈਫ ਸਟਾਈਲ ਨੂੰ ਠੀਕ ਰੱਖੋ, ਖਾਣਾ ਪੀਣਾ ਠੀਕ ਰੱਖੋ, ਘਰ ਦਾ ਕਿਚਨ ਜਿਹੜਾ ਹੈਗਾ ਜਿੱਥੋਂ ਸਾਨੂੰ ਹੈਲਥ ਮਿਲਣੀ ਹੈ ਉਹ ਠੀਕ ਰੱਖੋ, ਰੋਜ਼ ਵਿਆਮ ਕਰੋ। ਇਹੀ ਮੇਰਾ ਮੈਸੇਜ ਹੈ। ਥੈਂਕ ਯੂ ਡਾਕਟਰ।